ਵਿਆ 5 ਸਾਲ ਨੂੰ ਬਤਾਇਆ ਗਿਆ ਐਗਰੀਮੈਂਟ ਪਰ ਪਾਕਿਸਤਾਨ ਚਾਲੇ ਐਗਰੀਮੈਂਟ ਵਧਾਉਣ ਤੇ ਸਹਿਮਤੀ ਪਹਿਲੇ ਦੀ ਤਰ੍ਹਾਂ ਹੁੰਦੇ ਰਹਿਣਗੇ ਕਰਤਾਰਪੁਰ ਸਾਹਿਬ ਦੀ ਤਰਫ ਜਿਵੇਂ ਸਾਹਿਬ ਦੀ ਅਫਸਰ ਸਾਹਿਬ ਦੇ ਵੱਲੋਂ ਨਿਸ਼ਮਾ ਦੀ ਲਗਣਾ ਥੋਕ ਪਟਾਕਾ ਵਪਾਰੀ ਦੇ ਗੈਰ ਕਾਨੂੰਨੀ ਪਟਾਕਿਆਂ ਦੇ ਗੋਦਾਮ ਤੇ ਛਾਪੇਮਾਰੀ ਪਟਾਕਿਆਂ ਦਾ ਗੋਦਾਮ ਦੇਖਣ ਤੋਂ ਬਾਅਦ ਵੀ ਨਹੀਂ ਕੀਤੀ ਕੋਈ ਕਾਰਵਾਈ ਸੁਨੀ ਚੋੜਾ ਵਾਸਤੇ ਕਾਂਗਰਸ ਨੇ ਕੀਤਾ ਉਮੀਦਵਾਰ ਦੇ ਨਾਮ ਦਾ ਐਲਾਨ ਗਿਰਨ ਬਾਹਰ ਤੋਂ ਅੰਮ੍ਰਿਤਾ ਵਰਿੰਗ ਨੂੰ ਬਣਾਇਆ ਉਮੀਦਵਾਰ ਡੇਰਾ ਬਾਬਾ ਨਾਨਕ ਜਤਿੰਦਰ ਕੌਰ ਕਾਂਗਰਸ ਉਮੀਦਵਾਰ ਗਿਰਨ ਬਾਹਰ ਤੋਂ ਅੰਮ੍ਰਿਤਾ ਪ੍ਰੀਤਮ ਨੂੰ ਬਣਾਇਆ ਗਿਆ ਅੰਮ੍ਰਿਤਾ ਵਰਿੰਗ ਨੂੰ ਬਣਾਇਆ ਗਿਆ रमजानी बाबा बुढ़ा साहिब जी का जन्म दिहाड़ा सीएम ने ट्वीट करने की बधाई बाबा जी का प्रेरणादायक जीवन परोसे की मिसाल साढ़े सारे के लिए हमेशा प्रेरणा स्रोत रही अपने फेसबुक से लाइव हुए पंजाब कैबिनेट मंत्री लालजी सिंह भुल्लर ने दाणा मंडी का लिया जायजा मंत्री भुल्लर ने केंद्र सरकार ने लिया आड़े हत्थे केंद्र सरकार किसानों के हितों की गल ही नहीं कर रही ਰਾਣਾ ਦੇ ਵਿੱਚ ਨਜ਼ਰ ਆਇਆ ਸੇਨਾ ਵੱਲੋਂ ਜੰਗਲੀ ਜਾਨਵਰ ਪਿੰਡ ਨਿਜਰਾ ਦੇ ਵਿੱਚ ਜੰਗਲੀ ਜਾਨਵਰ ਦੇਖੇ ਜਾਣ ਦਾ ਮੱਚੀ ਹਲਚਲ ਮੌਕੇ ਤੇ ਪਹੁੰਚੀ ਜੰਗਲਾਤ ਵਿਭਾਗ ਦੀ ਟੀਮ ਤੋਂ ਨਿਕਲਣ ਦੇ ਸੱਤ ਤੋਂ ਬਾਅਦ ਜਾਨਵਰ ਨੂੰ ਕੀਤਾ ਕਾਬੂ ਪਟਿਆਲਾ ਦੇ ਇੱਕ ਹੋਟਲ ਦੇ ਵਿੱਚ ਲੜਕੀ ਦੇ ਨਾਲ ਜਬਰ ਜਨਾਹ 6-7 ਨੌਜਵਾਨਾਂ ਨੇ ਲੜਕੀ ਨਾਲ ਕੀਤਾ ਸਮੂਹਿਕ ਬਲਾਤਕਾਰ ਬੰਦਕ ਬਣਾ ਕੇ ਲੜਕੀ ਨੂੰ ਸ਼ਰਾਬ ਪਿਲਾ ਕੇ ਕੀਤਾ ਜਬਰ ਜਨਾਹ ਲੜਕੀ ਨੂੰ ਅਗਵਾ ਕਰ 2 ਦਿਨ ਰੱਖਿਆ ਸੀ ਹੋਟਲ ਦੇ ਕਮਰੇ ਦੇ ਵਿੱਚ ਪੁਲਿਸ ਨੇ ਹੋਟਲ ਦੇ ਕਮਰੇ ਨੂੰ ਕੀਤਾ ਸੀ प्रताप बाजवा वालों किया जा रहा मंडिया द्वारा धारीवाल की दाणा मंडी विखे पहुंचे प्रताप बाजवा ध्यान सुनिया किसानों आ रही मुश्किल मंडिया में किसानों की हो रही खज्जल खुआरी पटियाला रेलवे ट्रैक नंबर 22 के वापर हादसा दिल्ली तो बठिंडा जा रही रेलगड्डी की चपेट में आए एक व्यक्ति मौके पर पहुंचे जीआरपी जांच के आदेश लाश के कब्जे में लेकर मुर्दा खर्च रखवाया पांच साल में बताया करतारपुर कॉरिडोर का एग्रीमेंट सिख संगत राहत भरी खबर सुन जाखल ने किया ट्वीट मोदी सरकार की इस पहलकदमी के लिए बहुत धन्यवाद।